ਵਾਟਰਪਰੂਫ ਵਾਲੇ ਲਿਆਓ ਸਭ ਤੋਂ ਜ਼ਿਆਦਾ ਬੈਟਰ ਹੈ ਵਧੀਆ ਗੱਲ ਆ ਮੈਨੂੰ ਵੀ ਚੱਕਰ ਆ ਰਹੇ ਸੀਗੇ ਤੇ ਮੈਂ ਇੱਥੇ ਆ ਕੇ ਦਵਾਈ ਲਈ ਆ ਤੁਸੀਂ ਦੇਖੋ ਐ ਗੱਡੀ ਕਰ ਲਈ ਆ 50 ਰੁਪਏ ਸਵਾਰੀ ਓ ਭਾਈ ਇੱਥੇ ਸੁਮੋ ਗੱਡੀਆਂ ਹੇਮਕੁੰਟ ਸਾਹਿਬ ਦਾ ਜਿਹੜਾ ਪਹਿਲਾ ਪੜਾਅ ਹੈ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਇਸ ਟਾਈਮ ਆਪਾਂ ਦਰਬਾਰ ਸਾਹਿਬ ਦੇ ਉੱਪਰ ਆ महाराज के दर्शन करवाने हैं। और ये आज का हुक्मनामा साहब आ है जी गुरुद्वारा गोबिंद घाट साहब का लंगर हाल तुम देख रहे हो इतने सवेरे सवेरे दलिया देंगे ने जा फिर खिचड़ी हल्का फुल्का खाना लंगर का भी होंगे जी तुम खा सकते हो तो ठीक है। कल रात असि इतने 8 बजे पहुंचे गोबिंद घाट तो सानू आने में बहुत टाइम लग गया सी। ओ देखो हैलीकॉप्टर उड़ रहा हैलीकॉप्टर का की हिसाब था बस आप सारा डिटेल च आप दसांगे। तो राती 8 बजे पहुंच गए फटाफट पहले असी कमरा बुक करवा के लंगर छा के असी सो गए सीगे ते हुण इस टाइम 7:30 हो रहा टाइम लंगर पानी छक के हुण आप गोबिंद धाम नू उपर नू जावांगे। देखो पानी मारदा पूरी थल आवाज तो सुन नहीं सकते हैं ये जो 2013 हड़ आया सीगा इन्हें सारा एक सब कुछ तबाह करता सी पार्किंग पूर्किंग सारा ही इतो जाके 2013 दे विच बाद च ये जिहड़ा गुरद्वारा साहब जिहड़ा दुबारा वो सारी कीती गई सी गुरद्वारा साहब की पानी बहुत ज्यादा ठंडा जो कमरे बुक करवा लें आप गोबिंद घाट से रात को पानी की आवाज बहुत ज्यादा आती है कमरिया ते आपां ओह पुल लंघ के उपर नूं जावांगे गड्डियां राही। यह हैगा जी गोबिंद घाट की जिहड़ी रिहायश कमरे है आ सारा गर्म पानी का खास प्रबंध है जदों मैं पहला 2019 च आया सी उदों भट्ठी बाल के पानी गर्म करना पैंदा सी बट हुण 24 घंटे पानी गर्म की सहूलत हैगी है। आपां नूं 142 नंबर कमरा मिलिया वा ते सारे जणे रेडी शेडी हो गए ने ते अपने बैग बुक सारे पैक किए ने हां जी तैयारी उपर जांदियां हां हां फुल इथे पार्किंग कार पार्किंग जिथे चार्जेस लैंदे ने जदों आपां गड्डी चाहने आ टू व्हीलर ते कोई चार्जेस नहीं हैगे टू व्हीलर तां सीधा गुरुद्वारा साहिब दे मूहरे ही जाके आपां पार्किंग कर सकदे आ। ओ देखो संगतां हैलीकॉप्टर राही जांदियां ने सवेरे सवेरे सर्विस जिहड़ी शुरू हो जाती है आ मेहता पार्किंग इतने कार पार्किंग के जिहड़े चार्जस ने 500 रुपया लैंदे ने पर व्हीकल दे गोबिंद घाट तो धाम तक एक दिन फिर उपर दो दिन आपां उपर लग जांदे ने 500 रुपया लैंदे ने। आपां कल रात इतने पार्किंग की गड्डिया गड्डी दे विच आपां समान रखना वा जिहड़ा एक्सट्रा वा असीं जमा नहीं करवा रहे गड्डी दे विच ही रख रहे हां बूट आपां नाल कैरी कर लैने उदां मैं चप्पलां पाईआं ने क्योंकि जो बरसात का मौसम हुंदा वा उदो बूट जो जमा ही भेज जाते हैं उदो फिर पैर पुटना भी बहुत औखा हो जाता जां फिर चप्पला पा जाओ नहीं तो फिर तुसी बैटर है कि बूट ही वाटरप्रूफ वाले लियाओ सब तो ज्यादा बैटर है वधिया गल चिट्टे पहाड़ ओ देखो बर्फा नाल ढके हुए पूरे ते मौसम बिलकुल साफ है भी मौसम ऐदा ही रवे सगो जिहड़ी आपां नूं चढ़ाई है वह सौखी चढ़ी जाऊगी क्योंकि जो बरसात आती है उदो बहुत ज्यादा दिक्कत होंगी है बरसात के मौसम च चढ़ना उतरना बहुत औखा लगता है धुप दे जो धुप होवे मौसम है क्लीयर होवे तां बहुत वधिया फिर कोई दिक्कत वाली गल नहीं हुंदी। जदों आपां गोबिंद घाट तक आ जांदे आ तो उरे सारे जिहड़े सिम नैटवर्क प्रोपर काम करदे ने चाहे जियो एयरटैल जिहड़ा भी तुसीं यूज करदे हो आपां गोबिंद घाट दे जदों उपर नूं जांदे आ धाम नूं तां उह नैटवर्क ही उहनां दे उड़ जांदे आ स्विच ऑफ हो जांदे ने फोन ते सिर्फ इत्थे इक्को ही जिहड़ा सिम हैगा BSNL दा जिहड़ा वा उह चलता वा ये जरा देख रहे हो होटल है जी जे किसी ने परसनली कोई रूम लेना हो 1000 रुपये तो शुरू हो जाता 1000 रुपये 2000 तक कमरा मिल जाता वा वैसे
ਲੋੜ ਨਹੀਂ ਹੈਗੀ ਪਰ ਕਈਆਂ ਨੂੰ ਜੇ ਲੋੜ ਪੈਂਦੀ ਹੈ ਤਾਂ ਉਹ ਲੈ ਸਕਦੇ ਨੇ। ਫਿਰ ਵੀ ਗੁਰਦੁਆਰਾ ਸਾਹਿਬ ਦੇ ਜਿਹੜੇ ਹਾਲ ਬਣੇ ਆ ਕਮਰੇ ਬਣੇ ਉਹ ਵੀ ਬਹੁਤ ਸੋਹਣੇ ਨੇ। ਗੁਰਦੁਆਰਾ ਗੋਬਿੰਦ ਘਾਟ ਡਿਸਪੈਂਸਰੀ ਦਾ ਵੀ ਬਹੁਤ ਸੋਹਣਾ ਪ੍ਰਬੰਧ ਹੈਗਾ। ਮੈਂ ਆਪ ਖੁਦ ਦਵਾਈ ਲਈ ਹੈ ਕਿਉਂਕਿ ਇੰਨਾ ਸਫ਼ਰ ਕਰਕੇ ਜਿਹੜਾ ਆਪਾਂ ਨੂੰ ਜਿਵੇਂ ਸਿਰ ਚਕਰਾਉਣਾ ਜਾਂ ਘੁੰਮਣਾ ਹੈ ਨਾ, ਸਿਰ ਦੁੱਖਣ ਲੱਗ ਜਾਂਦਾ, ਉਲਟੀਆਂ ਆਉਣ ਲੱਗ ਜਾਂਦੀਆਂ। ਮੈਨੂੰ ਵੀ ਚੱਕਰ ਆ ਰਹੇ ਸੀਗੇ ਅਤੇ ਮੈਂ ਇੱਥੇ ਆ ਕੇ ਦਵਾਈ ਲਈ ਹੈ। ਤੁਸੀਂ ਦੇਖੋ ਐਨ ਪੂਰਾ ਖਾਸ ਪ੍ਰਬੰਧ ਹੈ, ਪੂਰਾ ਦੇਖੋ ਬੈੱਡਾਂ ਦਾ ਵੀ ਖਾਸ ਪ੍ਰਬੰਧ ਹੈ ਪੂਰਾ, ਅਤੇ ਡਿਸਪੈਂਸਰੀ ਦਾ ਪ੍ਰੋਪਰ ਪ੍ਰਬੰਧ ਹੈਗਾ ਵਾ। ਜੋ ਵੀ ਤੁਹਾਨੂੰ ਪ੍ਰੋਬਲਮ ਹੈ ਇੱਥੇ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਸਭ ਕੁਛ ਮਿਲ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਗੋਬਿੰਦ ਧਾਮ 'ਚ ਵੀ ਪੂਰੀ ਡਿਸਪੈਂਸਰੀ ਦਾ ਪ੍ਰਬੰਧ ਹੈਗਾ ਖਾਸ, ਅਤੇ ਜੇ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਆ ਕੇ ਲੈ ਸਕਦੇ ਹਾਂ। ਆਪਾਂ ਜੀ ਇੱਥੇ ਡਾਕਟਰ ਨੇ ਇਹੀ ਮੈਡੀਸਨ ਦਿੰਦੇ ਨੇ ਅਤੇ ਫਰੀ ਆਫ ਕੋਸਟ ਹੈ, ਕੋਈ ਪੈਸੇ ਨਹੀਂ ਲੈਂਦੇ, ਫਰੀ ਸੇਵਾ, ਜਿਹੜੀ ਮਰਜ਼ੀ ਤੁਸੀਂ ਦਵਾਈ ਲੈ ਸਕਦੇ ਹੋ, ਫਰੀ ਸੇਵਾ ਵਾ। ਅਤੇ ਆਹ ਦੇਖੋ ਇੱਥੇ ਆਪਾਂ ਮੋਟਰਸਾਈਕਲ ਇੱਥੇ ਪਾਰਕ ਹੋ ਜਾਂਦੀ ਆ ਅਤੇ ਗੱਡੀਆਂ ਨਹੀਂ ਪਾਰਕ ਹੁੰਦੀਆਂ, ਗੱਡੀਆਂ ਆਪਾਂ ਨੂੰ ਉੱਥੇ ਲਾਉਣੀ ਪੈਂਦੀਆਂ ਨੇ। ਪਾਰਕ ਕਰ ਸਕਦੇ ਹਾਂ ਪਰ ਉਹ ਆਪਣੇ ਰਿਸਕ 'ਤੇ ਹੁੰਦੀ ਆ, ਜੇ ਕਾਹਨੂੰ ਹੁਣ ਆਪਾਂ ਦੋ ਦਿਨ ਉੱਤੇ ਰਹਿਣਾ, ਜੇ ਕੋਈ ਛੇੜਖਾਨੀ ਹੋ ਜਾਏ ਤਾਂ ਕੋਈ ਕਿਸੇ ਦੀ ਜ਼ਿੰਮੇਵਾਰੀ ਕੋਈ ਨਹੀਂ ਹੁੰਦੀ ਹੈਗੀ। ਆਹ ਦੇਖੋ ਕੋਲ ਇਹੋ ਜਿਹਾ ਬਣਾਇਆ ਕਿ ਟਰੱਕ ਟਰੁੱਕ ਗੱਡੀਆਂ ਕਾਰਾਂ ਸਾਰੀਆਂ ਲੰਘ ਜਾਂਦੀਆਂ ਨੇ। ਕੱਲ੍ਹ ਰਸਤਾ ਬਹੁਤ ਜ਼ਿਆਦਾ ਖਰਾਬ ਸੀ ਰਿਸ਼ੀਕੇਸ਼ ਤੋਂ, ਜਦੋਂ ਅਸੀਂ ਤੁਰੇ ਹਾਂ ਅਸੀਂ ਇੱਥੋਂ ਘੱਟੋ ਘੱਟ 5:15 ਵਜੇ ਤੁਰੇ ਅਤੇ ਉਰੇ ਅਸੀਂ ਪਹੁੰਚੇ ਹਾਂ ਰਾਤੀ 8 ਵਜੇ। ਇਸ ਹਿਸਾਬ ਨਾਲ ਸਾਨੂੰ 13-14 ਘੰਟੇ ਉਰੇ ਪਹੁੰਚਣ ਨੂੰ ਲੱਗ ਗਿਆ। ਵੈਸੇ ਇੰਨਾ ਟਾਈਮ ਨਹੀਂ ਲੱਗਦਾ ਕਿਉਂਕਿ ਬਰਸਾਤ ਮੌਸਮ ਕਰਕੇ ਨਾ ਪਹਾੜ ਗਿਰ ਜਾਂਦੇ ਨੇ, ਜਿਹੜਾ ਪਹਾੜ ਹੈ ਪੱਥਰ ਪੁੱਥਰ ਸੜਕਾਂ 'ਤੇ ਆ ਜਾਂਦੇ ਨੇ ਅਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਮੈਨੇਜਰ ਇੱਥੇ ਤੁਸੀਂ ਕਮਰਾ ਬੁੱਕ ਕਰਵਾ ਸਕਦੇ ਹੋ, ਪੁੱਛ ਗਿੱਛ ਵੀ ਕਰ ਸਕਦੇ ਹੋ। ਕਮਰਾ ਇੱਥੋਂ ਤੁਹਾਨੂੰ ਜੇ ਪੇਡ ਤੁਸੀਂ ਕਮਰਾ ਲੈਣਾ ਤੁਹਾਨੂੰ ਇੱਥੋਂ ਮਿਲ ਜੂਗਾ, ਇੱਥੋਂ ਤੁਸੀਂ ਪ੍ਰਸ਼ਾਦ ਲੈ ਸਕਦੇ ਹੋ, 20 ਰੁਪਏ ਦਾ ਪ੍ਰਸ਼ਾਦ ਸ਼ੁਰੂ ਹੋ ਜਾਂਦਾ ਵਾ। ਜੇ ਤੁਸੀਂ ਸਰੋਪਾ ਲੈਣਾ ਵਾ ਪ੍ਰਸ਼ਾਦ ਨਾਲ, ਫਿਰ ਉਹ 500 ਰੁਪਏ ਦੀ ਪਰਚੀ ਕੱਟ ਲੈਣੇ। ਇੱਥੋਂ ਜੇ ਤੁਸੀਂ ਦੂਜੇ ਰਿਹਾਇਸ਼ੀ ਕਮਰੇ ਲੈਣੇ ਆ ਤਾਂ ਆਪਾਂ ਨੂੰ 3 ਨੰਬਰ ਕਾਊਂਟਰ 'ਤੇ ਇੱਥੋਂ ਬੁੱਕ ਕਰਵਾਉਣੇ ਪੈਂਦੇ ਨੇ। ਬਾਕੀ ਜੇ ਤੁਹਾਡਾ ਕੋਈ ਇੰਪੋਰਟੈਂਟ ਸਮਾਨ ਹੈਗਾ ਵਾ ਤਾਂ ਤੁਸੀਂ ਇੱਥੇ 1 ਨੰਬਰ ਕਾਊਂਟਰ 'ਤੇ ਆ ਕੇ ਜਮ੍ਹਾਂ ਕਰਵਾ ਦਿਓ, ਜਿਵੇਂ ਲੈਪਟੋਪ ਹੋ ਗਿਆ ਜਾਂ ਕੋਈ ਹੋਰ ਸਮਾਨ। ਜਿਹੜਾ ਪਿੰਨੀ ਦਾ ਪ੍ਰਸ਼ਾਦ ਜੇ ਤੁਸੀਂ ਲੈਣਾ ਨਾਲ ਸਰੋਪਾ ਤਾਂ ਇੱਥੋਂ ਆਪਾਂ ਨੂੰ 4 ਨੰਬਰ ਕਾਊਂਟਰ ਤੋਂ ਮਿਲ ਜੂਗਾ। ਭਾਜੀ ਜੇ ਸਰੋਪਾ ਨਾਲ ਲੈਣਾ ਤਾਂ ਕਿੰਨੇ ਦੀ ਪਰਚੀ ਕੱਟ? 500 ਰੁਪਏ ਦੀ ਨਾਲ ਪਿੰਨੀ ਦਾ ਪ੍ਰਸ਼ਾਦ, ਠੀਕ ਹੈ। ਪਿੰਨੀ ਦਾ ਪ੍ਰਸ਼ਾਦ ਸਰੋਪਾ ਨਾਲ 500 ਰੁਪਏ ਦੀ ਪਰਚੀ ਕੱਟਦੇ ਹੈਗੇ ਆ। ਵਿਦ ਕਾਰਡ ਆ ਕੇ ਵੀ ਆਪਾਂ ਨੂੰ ਉਰੇ ਏਟੀਐਮ ਦੀ ਸੁਵਿਧਾ ਹੈਗੀ ਆ, ਪੰਜਾਬ ਐਂਡ ਸਿੰਧ ਬੈਂਕ ਦੀ ਏਟੀਐਮ, ਪਰ ਇਹ ਹੁਣ ਤਾਂ ਚਲੋ ਸੰਗਤ ਜਿਹੜੀ ਹਜੇ ਘੱਟ ਹੈ, ਪਰ ਜਦੋਂ ਸੰਗਤ ਜ਼ਿਆਦਾ ਹੁੰਦੀ ਆ ਉਦੋਂ ਫਿਰ ਏਟੀਐਮ ਵੀ ਬੰਦ ਹੋ ਜਾਂਦੇ ਨੇ, ਜਾਂ ਤਾਂ ਫਿਰ ਕੈਸ਼ ਦੀ ਕਮੀ ਆ ਜਾਂਦੀ ਆ ਜਾਂ ਫਿਰ ਮਸ਼ੀਨ ਖਰਾਬ ਹੋ ਜਾਂਦੀ ਆ। ਪਰ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕੈਸ਼ ਰੱਖਿਆ ਕਰੋ ਕੋਲ, ਕੈਸ਼ ਜ਼ਿਆਦਾ ਕੋਲ ਰੱਖੋਗੇ ਉਹ ਬੈਟਰ ਆ। ਉਹ ਵੀ ਗੂਗਲ ਪੇ ਆ ਕੇ ਵੀ ਉਰੇ ਸਾਰੇ ਬੰਦ ਹੋ ਜਾਂਦੇ ਨੇ ਕਿਉਂਕਿ ਨੈਟਵਰਕ ਤਾਂ ਕੋਈ ਨਹੀਂ ਆਉਂਦਾ। ਅਤੇ ਇਹ ਹੈਗੇ ਆ ਮਾਰਕੀਟ, ਆਪਾਂ ਇੱਥੋਂ ਦੇਖ ਲਓ ਤੁਸੀਂ ਸਾਰੀ ਮਾਰਕੀਟ ਬਣੀ ਹੋਈ। ਵੈਸੇ ਜਿਹੜੀ ਵੀ ਆਪਾਂ ਗੁਰੂ ਧਾਮ ਜਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਮਾਰਕੀਟ ਤਾਂ ਓਬਵੀਅਸਲੀ ਬਣੀ ਹੁੰਦੀ ਆ। ਅਤੇ ਇੱਥੇ ਜਿਹੜੀ ਮਾਰਕੀਟ ਹੈਗੀ ਆ, ਜੇ ਮੇਰੇ ਮੰਨ ਲਓ 20 ਰੁਪਏ ਦੀ ਚੀਜ਼ ਆ ਤਾਂ ਉਹ 20 ਰੁਪਏ ਦੀ ਮੰਨ ਲਓ ਜੇ ਸੋਟੀ ਦਿੰਦੇ ਨੇ ਤਾਂ ਉੱਪਰ ਗੋਬਿੰਦ ਧਾਮ ਜਾ ਕੇ ਉਹ 40 ਰੁਪਏ ਦੀ ਹੋ ਜਾਂਦੀ ਆ। ਜਿਉਂ ਜਿਉਂ ਆਪਾਂ ਫਿਰ ਧਾਮ ਤੋਂ ਵੀ ਉੱਪਰ ਜਾਈ ਜਾਂਦੇ ਹਾਂ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਮਹਿੰਗੀਆਂ ਹੋ ਜਾਂਦੀਆਂ ਨੇ। ਸਵੇਰੇ ਸਵੇਰੇ ਖੋਲ੍ਹ ਜਾਂਦੀ ਆ ਮਾਰਕੀਟ, ਹਾਲੇ 8 ਵਜੇ ਨੇ, ਅਤੇ ਪ੍ਰਸ਼ਾਦ ਵਗੈਰਾ ਜੋ ਵੀ ਤੁਸੀਂ ਲੈਣਾ ਹੋਊਗਾ ਇੱਥੋਂ ਆਪਾਂ ਗੋਬਿੰਦ ਘਾਟ ਤੋਂ ਲੈ ਸਕਦੇ ਹਾਂ ਸਾਰਾ ਕੁਛ। ਬਹੁਤ ਵੱਡੀ ਮਾਰਕੀਟ ਬਣੀ ਹੋਈ ਆ, ਵੈਸੇ ਅੱਗੇ ਤੱਕ ਹੀ ਆ ਪੂਰੀ, ਕਾਫੀ ਦੁਕਾਨਾਂ ਨੇ। ਆਹ ਦੇਖੋ ਇੱਧਰ ਵੀ ਪੂਰੀ ਬਣੀ ਆ, ਉੱਧਰ ਵੀ ਪੂਰੀਆਂ ਦੁਕਾਨਾਂ ਅੱਗੇ ਤੱਕ ਹੈਗੀਆਂ। ਜਿਹੜਾ ਵੀ ਸਮਾਨ ਬਰਸਾਤੀ ਜਾਂ ਫਿਰ ਸੂਟੀਆਂ ਹੋਰ ਕੁਛ ਪ੍ਰਸ਼ਾਦ ਵਗੈਰਾ ਲੈ ਸਕਦੇ ਹਾਂ ਆਪਾਂ। ਲਓ ਜੀ ਸੂਟੀ ਆਪਾਂ ਲੈ ਲਈ ਆ, ਵਧੀਆ ਜੀ, ਬਰਸਾਤੀ ਵੀ ਆਪਾਂ ਲੈ ਲਈ। ਆਯੋ ਆਯੋ ਠੀਕ ਆ, ਓਕੇ ਆ, ਓਕੇ ਆ, ਵਧੀਆ, ਦੋ ਦੋ ਪੈਸੇ ਦੋ। ਸੋਨੇਹਾ
ਨਹੀਂ ਕਰਨਾ ਗੱਡੀ ਕਰ ਲਈ ਆ 50-50 ਰੁਪਏ ਸਵਾਰੀ ਚਲੋ ਜੀ ਚਲੋ ਭਾਜੀ ਭਾਜੀ ਸੁਮੋ ਗੱਡੀਆਂ ਬੁੱਲੇ ਇਸੋ ਨੇ ਹਾਂ।